ਹੈਲੋ एवरीवन ਵੈਲਕਮ ਟੂ ਸਟੇ ਸ਼ੋਕਰਸ ਯਰ ਸਟੱਡੀ ਬਿਕਮਸ ਈਜ਼ੀਅਰ। ਤਾਂ ਤੁਹਾਡੇ ਲਈ ਸਭ ਤੋਂ ਵੱਡੀ ਔਰ ਬਹੁਤ ਹੀ ਵੱਡੀ ਖੁਸ਼ਖਬਰੀ ਤੁਹਾਡੇ ਲਈ ਲੈ ਕੇ ਆਈ ਹਾਂ ਜੀ। ਨਵੀਂ ਰਿਕਰੂਟਮੈਂਟ ਜਿਹੜੀ ਇਹਦੇ ਵਿੱਚ ਜਿਹੜੀ ਸ਼ੋਅ ਹੋ ਰਹੀ ਹੈ, ਤੁਸੀਂ ਇੰਟਰਫੇਸ ਤੇ ਦੇਖ ਹੀ ਸਕਦੇ ਹੋ। ਜਿਹੜੇ ਤੁਹਾਨੂੰ ਸ਼ੋਅ ਹੋ ਰਿਹਾ ਰਿਕਰੂਟਮੈਂਟ ਆਫ ਲੈਕਚਰਰਸ 191 ਪੋਸਟ। ਹਾਂਜੀ, 191 ਪੋਸਟਾਂ ਨੇ ਜਿਹੜੀਆਂ ਲੈਕਚਰਰ ਦੀਆਂ ਆਊਟ ਹੋਈਆਂ ਨੇ ਜੀ। ਵੱਡੀ ਖੁਸ਼ਖਬਰੀ ਹੈ। ਤੁਸੀਂ ਦੇਖ ਸਕਦੇ ਹੋ ਸਾਰੇ ਹੀ ਸਬਜੈਕਟਸ ਦੀ ਇੱਥੇ ਰਿਕਰੂਟਮੈਂਟ ਹੈਗੀ ਹੈ ਲੈਕਚਰਰ ਦੀ। ਬਹੁਤ ਵੇਟ ਚੱਲ ਰਹੀ ਸੀ ਲੈਕਚਰਰ ਦੀ ਪੋਸਟ ਜਿਹੜੀਆਂ ਕਦੋਂ ਆਉਣਗੇ ਤਾਂ ਫਿਲਹਾਲ ਜਿਹੜੀ ਹੈ ਲੈਕਚਰਰ ਦੀ ਪੋਸਟ ਦੀ ਨੋਟੀਫਿਕੇਸ਼ਨ ਹੈ ਉਹ ਆਊਟ ਹੋ ਚੁੱਕੀ ਹੈ। ਹਾਂਜੀ, ਸਬਜੈਕਟਸ ਮੈਂ ਤੁਹਾਨੂੰ ਜ਼ੂਮ ਕਰਕੇ ਸ਼ੋ ਕਰ ਦਿੰਦੀ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਬਾਇਓਲੋਜੀ ਹੈ, ਕੈਮਿਸਟਰੀ, ਦੈਨ ਉਸ ਤੋਂ ਬਾਅਦ ਕਾਮਰਸ, ਫਿਰ ਇਕਨੋਮਿਕਸ, ਜੀਓਗ੍ਰਾਫੀ, ਹਿੰਦੀ, ਮੈਥਸ ਐਂਡ ਉਸ ਤੋਂ ਬਾਅਦ ਹੈਗੇ ਜੀ ਸੋਸ਼ੋਲੋਜੀ। ਤੇ ਇਸ ਦੇ ਵਿੱਚ ਆਪਾਂ ਸਬਜੈਕਟ ਵਾਈਜ਼ ਜਿਹੜਾ ਓਪਨ ਕਰਕੇ ਦੇਖ ਲੈਂਦੇ ਹਾਂ ਕਿ ਸਬਜੈਕਟ ਦੇ ਵਿੱਚ ਕਿਹੜੇ ਸਬਜੈਕਟ ਦੇ ਵਿੱਚ ਕਿੰਨੀਆਂ ਪੋਸਟਾਂ ਨੇ ਤੇ ਕਿਸ ਤਰ੍ਹਾਂ ਅਪਲਾਈ ਕਰਨਾ। ਡਿਟੇਲਡ ਇਨਫੋਰਮੇਸ਼ਨ ਆਪਾਂ ਤੁਹਾਨੂੰ ਸ਼ੋ ਕਰਦੇ ਹਾਂ। ਇਸ ਵਿੱਚ ਸਭ ਤੋਂ ਪਹਿਲਾਂ ਆਪਾਂ ਬਾਇਓਲੋਜੀ ਦੀ ਓਪਨ ਕਰ ਲੈਂਦੇ ਹਾਂ। ਇਹ ਆਪਣੇ ਕੋਲ ਜਿਹੜਾ ਡਿਟੇਲ ਨੋਟੀਫਿਕੇਸ਼ਨ ਓਪਨ ਹੋ ਚੁੱਕਿਆ। ਹਾਂਜੀ, ਕਰ ਰੋਜ਼ਗਾਰ ਯੋਜਨਾ ਤਹਿਤ ਸਕੂਲ ਸਿੱਖਿਆ ਵਿਭਾਗ ਪੰਜਾਬ ਅਧੀਨ ਗਰੁੱਪ ਬੀ ਵਿੱਚ ਪੰਜਾਬ ਬਾਰਡਰ ਏਰੀਆ ਵਿੱਚ ਲੈਕਚਰਰ ਬਾਇਓਲੋਜੀ ਦੀਆਂ 14 ਬਾਇਓਲੋਜੀ ਦੀ ਕਿੰਨੀਆਂ ਅਸਾਮੀਆਂ ਜੀ 14 ਨਵੀਆਂ ਅਸਾਮੀਆਂ ਨੂੰ ਭਰਨ ਲਈ ਯੋਗ ਉਮੀਦਵਾਰਾਂ ਪਾਸੋਂ ਵਿਭਾਗ ਦੀ ਵੈਬਸਾਈਟ ਤੇ ਆਨਲਾਈਨ ਦਰਖਾਸਤਾਂ ਦੀ ਮੰਗ 5/4 ਤੋਂ ਲੈ ਕੇ 26 ਅਪ੍ਰੈਲ ਤੱਕ ਕੀਤੀ ਜਾਂਦੀ ਹੈ। 5 ਅਪ੍ਰੈਲ ਤੋਂ ਲੈ ਕੇ 26 ਅਪ੍ਰੈਲ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਅਸਾਮੀਆਂ ਦੀ ਜਿਹੜੀ 14 ਅਸਾਮੀਆਂ ਬਾਇਓਲੋਜੀ ਦੀਆਂ ਨੇ ਉਹਦੀ ਵੰਡ ਵੀ ਦਿੱਤੀ ਹੋਈ ਹੈ। ਜਨਰਲ ਦੀਆਂ 5 ਅਸਾਮੀਆਂ ਨੇਗੀਆਂ ਟੋਟਲ ਫਰੈਸ਼ ਜਿਹੜੀ ਹੈਗੀ ਹੈ। ਤੇ ਉਹਦੇ ਵਿੱਚ ਜਿਹੜੀ ਵੈਕੈਂਸੀ ਜਿਹੜੀ ਹੈਗੀ ਹੈ ਵੂਮਨ ਦੀ ਰਿਜ਼ਰਵ ਰਹੇਗੀ। 33% ਕੋਟਾ ਜਿਹੜਾ ਉਹਨਾਂ ਦਾ ਰਿਜ਼ਰਵ ਰਹੇਗਾ। ਉਹ 2 ਸੀਟਾਂ ਇੱਥੇ ਉਹਨਾਂ ਦੀ ਰਿਜ਼ਰਵ ਰਹਿਣਗੀਆਂ। ਇਸੇ ਤਰ੍ਹਾਂ ਤੁਸੀਂ ਕੈਟੇਗਰੀ ਵਾਈਜ਼ ਇੱਥੇ ਦੇਖ ਸਕਦੇ ਹੋ ਸਾਰੀਆਂ ਜਿਹੜੀਆਂ ਇਹਦੇ ਵਿੱਚ ਹੋਈਆਂ ਨੇ। ਇਹਦੇ ਵਿੱਚ BC ਦੀ ਜਿਹੜੀ ਹੈਗੀ ਕੋਈ ਇੱਥੇ ਪੋਸਟ ਸ਼ੋ ਨਹੀਂ ਹੋ ਰਹੀ ਹੈ। SC RNO ਤੇ MNB ਦੀ ਹੈਗੀ ਹੈ ਜੀ। 14 ਪੋਸਟਾਂ ਨੇ ਜੀ ਇੱਥੇ। ਉਸ ਤੋਂ ਬਾਅਦ ਅਗਰ ਆਪਾਂ ਵਿਦਿਅਕ ਯੋਗਤਾ ਦੀ ਗੱਲ ਕਰ ਲਈਏ ਤਾਂ ਐਜੂਕੇਸ਼ਨ ਕੁਆਲੀਫਿਕੇਸ਼ਨ ਵਿਲ ਬੀ ਐਜ਼ ਪਰ ਦਾ ਨੋਟੀਫਿਕੇਸ਼ਨ ਜਿਹੜੀ ਹੈ ਉਹਦੇ ਅਕੋਰਡਿੰਗ ਰਹੇਗੀ। ਗਵਰਨਮੈਂਟ ਨੋਟੀਫਿਕੇਸ਼ਨ ਦੇ ਅਕੋਰਡਿੰਗ ਦੈਟ ਮੀਨਸ ਤੁਹਾਡੇ ਕੋਲ ਜਿਹੜੀ ਮਾਸਟਰਸ ਹੋਣੀ ਚਾਹੀਦੀ ਹੈ ਆਪਣੇ ਸਬਜੈਕਟ ਦੇ ਵਿੱਚ। ਤੇ ਮਾਸਟਰਸ ਦੇ ਵਿੱਚੋਂ ਤੁਹਾਡੇ ਪਾਸ 55% ਜਿਹੜੇ ਮਿਨੀਮਮ ਪਾਸ ਹੋਣੇ ਚਾਹੀਦੇ ਨੇ ਕਿ ਐਟਲੀਸਟ। ਤੇ ਨਾਲ ਹੀ ਤੁਹਾਡੇ ਪਾਸ B.Ed ਜਿਹੜੀ ਆ ਉਹ ਉਸੇ ਸਬਜੈਕਟ ਦੇ ਵਿੱਚ ਕੀਤੀ ਵੀ ਹੋਣੀ ਚਾਹੀਦੀ ਹੈ। ਤਾਂ ਮਾਸਟਰਸ ਇਨ ਦੈਟ ਸਬਜੈਕਟ ਤੁਹਾਡੇ ਕੋਲ ਹੋਣਾ ਚਾਹੀਦਾ ਤੇ ਨਾਲ ਹੀ B.Ed ਕੀਤੀ ਹੋਣੀ ਚਾਹੀਦੀ ਹੈ। ਤੇ ਮਾਸਟਰਸ ਦੇ ਵਿੱਚ 55% ਤੁਹਾਡੇ ਕੋਲ ਨੰਬਰ ਹੋਣੇ ਚਾਹੀਦੇ ਨੇ। ਚੋਣ ਦਾ ਢੰਗ ਕੀ ਹੋਏਗਾ ਜੀ? ਇਹਨਾਂ ਅਸਾਮੀਆਂ ਦੀ ਭਰਤੀ ਕਰਨ ਸੰਬੰਧੀ ਪੰਜਾਬ ਸਟੇਟ ਪੱਧਰ ਤੇ 150 ਅੰਕਾਂ ਦਾ ਲਿਖਤੀ ਟੈਸਟ ਲਿਆ ਜਾਵੇਗਾ। ਮੈਂ ਤੁਹਾਨੂੰ ਦੱਸ ਦਵਾਂ ਇੱਥੇ ਇੱਕ ਐਪਟੀਟਿਊਡ ਟੈਸਟ ਹੁੰਦਾ ਜੀ। ਉਸ ਤੋਂ ਬਾਅਦ ਇੱਕ ਸਬਜੈਕਟ ਟੈਸਟ ਹੁੰਦਾ ਹੈਗਾ ਤੇ ਉਹਨਾਂ ਦੇ ਆਧਾਰ ਤੇ ਫਿਰ ਇੱਥੇ ਮੈਰਿਟ ਬਣਦੀ ਹੈ। ਜੋ ਇਹਨਾਂ ਅਸਾਮੀਆਂ ਦੀ ਦਰਸਾਏਗੀ ਵਿਦਿਅਕ ਯੋਗਤਾ ਅਤੇ ਪ੍ਰੋਫੈਸ਼ਨਲ ਯੋਗਤਾਵਾਂ ਲਈ ਨਿਰਧਾਰਿਤ ਹੋਰ ਸ਼ਰਤਾਂ ਪੂਰੀਆਂ ਕਰਦੇ ਹੋਣਗੇ ਉਹਨਾਂ ਉਮੀਦਵਾਰਾਂ ਦੀ ਮੈਰਿਟ ਨਿਰੋਲ ਲਿਖਤੀ ਟੈਸਟ ਦੇ ਆਧਾਰ ਤੇ ਬਣਾਈ ਜਾਏਗੀ। ਤੇ ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦੇ ਲਿਖਤੀ ਟੈਸਟ ਤੋਂ ਬਰਾਬਰ ਅੰਕ ਆਉਣਗੇ ਫਿਰ ਤੁਹਾਨੂੰ ਪਤਾ ਹੀ ਹੈ ਜੀ ਉਸ ਤੋਂ ਬਾਅਦ ਉਮਰ ਜਿਹੜੀ ਹੈ ਉਹ ਦੇਖੀ ਜਾਂਦੀ ਹੈ। ਤੇ ਉਸ ਤੋਂ ਬਾਅਦ ਵੀ ਅਗਰ ਕੋਈ ਬਰਾਬਰ ਲੈਵਲ ਤੇ ਆਉਂਦਾ ਤਾਂ ਫਿਰ ਗ੍ਰੈਜੂਏਸ਼ਨ ਦੇ ਮਾਰਕਸ ਜਿਹੜੇ ਉਹ ਦੇਖੇ ਜਾਂਦੇ ਆ। ਪੋਸਟ ਗ੍ਰੈਜੂਏਸ਼ਨ ਦੇ ਮਾਰਕਸ ਜਿਹੜੇ ਦੇਖੇ ਜਾਂਦੇ ਆ। ਉਸ ਤੋਂ ਬਾਅਦ ਅਦਾਇਗੀ ਯੋਗ ਰਕਮ ਦੀ ਅਗਰ ਆਪਾਂ ਇੱਥੇ ਗੱਲ ਕਰ ਲਈਏ ਤਾਂ 35,400 ਪੇ ਮੈਟ੍ਰਿਕਸ ਜਿਹੜਾ ਇੱਥੇ ਰਹੇਗਾ। ਜਿਹੜੀ ਤੁਹਾਡੀ ਬੇਸਿਕ ਤਨਖਾਹ ਹੈਗੀ ਹੈ ਜੀ ਉਹ ਰਹੇਗੀ 35,400। ਹਾਂਜੀ, ਉਮਰ ਸੀਮਾ ਦੀ ਗੱਲ ਕਰ ਲਈਏ ਤਾਂ 18 ਤੋਂ 37 ਸਾਲ ਜਿਹੜੀ ਇੱਥੇ ਉਮਰ ਸੀਮਾ ਰਹੇਗੀ। ਬਾਕੀ ਕੈਟੇਗਰੀ ਵਾਈਜ਼ ਜੋ ਛੋਟ ਮਿਲਦੀ ਹੈ ਤਾਂ ਉਹ ਉਮਰ ਸੀਮਾ ਦੀ ਛੋਟ ਜ਼ਰੂਰ ਦਿੱਤੀ ਜਾਏਗੀ। ਪ੍ਰੋਸੈਸਿੰਗ ਫੀਸ ਜਿਹੜੀ ਹੈਗੀ ਉੱਥੇ ਰਹੇਗੀ ਜਨਰਲ ਤੇ ਹੋਰ ਕੈਟੇਗਰੀ 1000 ਰੁਪਏ। ਰਿਜ਼ਰਵ ਕੈਟੇਗਰੀ ਵਿੱਚ SC ST ਦੀ ਲਏਗੀ 500 ਰੁਪਏ ਤੇ ਸਾਬਕਾ ਸੈਨਿਕ ਖੁਦ ਦੇ ਲਈ ਕੋਈ ਵੀ ਫੀਸ ਨਹੀਂ ਹੋਏਗੀ। ਉਸ ਤੋਂ ਬਾਅਦ ਜੀ ਕੁਝ ਆਮ ਸ਼ਰਤਾਂ ਦਿੱਤੀਆਂ ਹੋਈਆਂ ਨੇ ਜਿਹੜੀਆਂ ਕੈਟੇਗਰੀ ਦੇ ਰਿਗਾਰਡਿੰਗ ਹੈਗੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਕੋਲ ਜਿਹੜਾ ਕੈਟੇਗਰੀ ਦਾ ਸਰਟੀਫਿਕੇਟ ਹੋਣਾ ਚਾਹੀਦਾ ਕੈਂਡੀਡੇਟਸ ਕੋਲ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਗੱਲ ਕੀਤੀ ਗਈ ਹੈ ਉਮੀਦਵਾਰ ਜਿਹੜਾ ਹੈਗਾ 10ਵੀਂ ਪੱਧਰ ਤੇ ਉਹਦੇ ਕੋਲ ਪੰਜਾਬੀ ਜਿਹੜੀ ਉਹ ਪਾਸ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਮੋਬਾਈਲ ਨੰਬਰ ਆਪਣਾ ਵੇਰਵਾ ਜਿਹੜਾ ਤੁਸੀਂ ਭਰਨਾ ਹੈਗਾ ਆਪਣਾ ਜਦ ਤੁਸੀਂ ਅਪਲਾਈ ਕਰੋਗੇ ਉਹ ਸਾਰਾ ਬਿਲਕੁਲ ਠੀਕ ਭਰਨਾ ਹੈ। ਉਸ ਤੋਂ ਬਾਅਦ ਇਹ ਹੈਗਾ ਜੀ ਆਨਲਾਈਨ ਅਪਲਾਈ ਕਰਨ ਦਾ ਮੋਡ। ਆਪਾਂ ਆਨਲਾਈਨ ਅਪਲਾਈ ਕਰਨ ਦਾ ਤੁਹਾਨੂੰ ਤਰੀਕਾ ਜਿਹੜਾ ਇੱਥੇ ਦੱਸ ਦੇਵਾਂਗੇ। ਜਦੋਂ 5 ਅਪ੍ਰੈਲ ਨੂੰ ਇਹ ਪੋਰਟਲ ਜਿਹੜਾ ਓਪਨ ਹੋਏਗਾ ਤਾਂ ਇੱਥੇ ਜਿਹੜਾ ਹੈਗਾ ਆਨਲਾਈਨ ਰਜਿਸਟ੍ਰੇਸ਼ਨ ਕਰਨ ਦਾ ਜਿਹੜਾ ਉਹ ਆਪਸ਼ਨ ਜਿਹੜਾ ਸ਼ੋ ਹੋਏਗਾ ਤੇ ਇੱਥੇ ਕਲਿੱਕ ਕਰਕੇ ਤੁਹਾਨੂੰ ਆਪਣਾ ਰਜਿਸਟਰ ਕਰਨਾ ਹੈ। ਹੁਣ ਆਪਾਂ ਦੇਖ ਲੈਂਦੇ ਹਾਂ ਬਾਕੀ ਸਬਜੈਕਟਸ ਦੀਆਂ ਕਿੰਨੀਆਂ ਪੋਸਟਾਂ ਆਊਟ ਹੋਈਆਂ ਨੇ। ਟੋਟਲ 191 ਪੋਸਟਾਂ ਆਊਟ ਹੋਈਆਂ ਨੇ ਜਿਸ ਦੇ ਵਿੱਚ ਬਾਇਓਲੋਜੀ ਦੀਆਂ 14। ਕੈਮਿਸਟਰੀ ਦਾ ਤੁਸੀਂ ਦੇਖ ਸਕਦੇ ਹੋ ਕੈਮਿਸਟਰੀ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਹੋਈਆਂ ਨੇ ਜੀ 25 ਪੋਸਟਾਂ ਆਊਟ ਹੋਈਆਂ ਨੇ ਕੈਮਿਸਟਰੀ ਦੀਆਂ। ਕਾਮਰਸ ਦੀ ਤੁਸੀਂ ਦੇਖ ਸਕਦੇ ਹੋ ਜੀ 76 ਪੋਸਟਾਂ ਜਿਹੜੀਆਂ ਕਾਮਰਸ ਦੀਆਂ ਆਊਟ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਇਕਨੋਮਿਕਸ ਦੀਆਂ ਨੇ ਜਿਹੜੀਆਂ 18 ਪੋਸਟਾਂ ਆਊਟ ਹੋਈਆਂ ਨੇ। ਹਾਂਜੀ, ਤੇ ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰ ਲਈਏ ਅਗਲੇ ਸਬਜੈਕਟ ਦੀ ਤਾਂ ਅਗਲੇ ਸਬਜੈਕਟ ਦੇ ਵਿੱਚ 12 ਪੋਸਟਾਂ ਜਿਹੜੀਆਂ ਨੇ ਉਹ ਆਊਟ ਹੋਈਆਂ ਨੇ। ਕਿਹੜੇ ਸਬਜੈਕਟ ਦੀਆਂ ਨੇ ਜੀ? ਇਹ ਹੈਗੀਆਂ ਨੇ ਜੀ ਜੀਓਗ੍ਰਾਫੀ ਦੀਆਂ। ਹਾਂਜੀ, ਜੀਓਗ੍ਰਾਫੀ ਦੀਆਂ 12 ਪੋਸਟ ਆਊਟ ਹੋਈਆਂ ਨੇ। ਹਿੰਦੀ ਦੀਆਂ 11 ਪੋਸਟ ਆਊਟ ਹੋਈਆਂ ਨੇ ਜੀ। ਤੁਸੀਂ ਦੇਖ ਸਕਦੇ ਹੋ ਇੱਥੇ ਹਿੰਦੀ ਦੀਆਂ 11 ਪੋਸਟ ਆਊਟ ਹੋਈਆਂ ਨੇ। ਮੈਥਸ ਦੀਆਂ 28 ਪੋਸਟ ਆਊਟ ਹੋਈਆਂ ਨੇ। ਗਣਿਤ ਦੀਆਂ 28 ਪੋਸਟਾਂ ਲੈਕਚਰਰ ਦੀਆਂ। ਅਗਰ ਆਪਾਂ ਸੋਸ਼ੋਲੋਜੀ ਦੀ ਗੱਲ ਕਰ ਲਈਏ ਤਾਂ ਸੋਸ਼ੋਲੋਜੀ ਦੀਆਂ 33 ਸੀਟਾਂ 33 ਜਿਹੜੀ ਪੋਸਟਾਂ ਇੱਥੇ ਆਊਟ ਹੋਈਆਂ ਨੇ। ਹਾਂਜੀ, ਦੇ ਨਾਲ ਹੀ ਦੂਸਰਾ ਨੋਟੀਫਿਕੇਸ਼ਨ ਮੈਂ ਤੁਹਾਨੂੰ ਸ਼ੋ ਕਰ ਰਹੀ ਹਾਂ ਰਿਕਰੂਟਮੈਂਟ ਆਫ 352 ਲੈਕਚਰਰਸ ਬੈਕਲੌਗ ਪੋਸਟ। ਪਹਿਲਾਂ ਆਪਾਂ ਜਿਹੜਾ ਪੜ੍ਹਿਆ ਸੀ ਜੀ 191 ਲੈਕਚਰ ਪੋਸਟਾਂ ਦਾ ਸੀਗਾ ਤੇ ਹੁਣ ਲੈਕਚਰਰ ਦੀਆਂ ਬੈਕਲੌਗ ਦੇ 352 ਪੋਸਟਾਂ ਦਾ ਜਿਹੜਾ ਰਿਕਰੂਟਮੈਂਟ ਨੋਟੀਫਿਕੇਸ਼ਨ ਆਊਟ ਹੋਇਆ। ਆਪਾਂ ਇਸ ਨੂੰ ਵੀ ਓਪਨ ਕਰਕੇ ਦੇਖਦੇ ਹਾਂ।
ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਹੈ ਰਿਕਰੂਟਮੈਂਟ ਆਫ ਲੈਕਚਰਰ ਬੈਕਲੌਗ 352 ਪੋਸਟਾਂ ਤੇ ਸਬਜੈਕਟ ਜਿਹੜੇ ਹੈਗੇ ਆ ਜੀ ਇਹਦੇ ਵਿੱਚ ਬਾਇਓਲੋਜੀ, ਕੈਮਿਸਟਰੀ, ਕਾਮਰਸ, ਇਕਨੋਮਿਕਸ, ਇੰਗਲਿਸ਼, ਜਿਓਗ੍ਰਾਫੀ, ਹਿੰਦੀ, ਮੈਥ, ਫਿਜ਼ਿਕਸ, ਪੰਜਾਬੀ ਐਂਡ ਸੋਸ਼ੋਲੋਜੀ। ਤਾਂ ਪਹਿਲਾਂ ਜਿਹੜੇ ਆਪਾਂ 191 ਪੜ੍ਹੀਆਂ ਸੀ ਉਹਦੇ ਵਿੱਚ ਫਿਜ਼ਿਕਸ, ਇੰਗਲਿਸ਼ ਤੇ ਪੰਜਾਬੀ ਨਹੀਂ ਸੀਗਾ ਜੀ, ਇਹਦੇ ਵਿੱਚ ਹੈਗੇ ਆ। ਤੇ ਇਹਦੇ ਵਿੱਚ ਆਪਾਂ ਦੇਖਦੇ ਹਾਂ ਪਰ ਸਬਜੈਕਟ ਕਿਹੜੀਆਂ ਕਿੰਨੀਆਂ ਜਿਹੜੀਆਂ ਵੈਕੈਂਸੀਜ਼ ਉਹ ਆਊਟ ਹੋਈਆਂ ਨੇ। ਬਾਇਓਲੋਜੀ ਦੀਆਂ 27 ਬੈਕਲੌਗ ਦੀਆਂ ਅਸਾਮੀਆਂ ਜਿਹੜੀਆਂ ਇੱਥੇ ਆਊਟ ਹੋਈਆਂ ਨੇ। ਇਹਨਾਂ ਨੂੰ ਵੀ ਭਰਨ ਦਾ ਜਿਹੜਾ ਡੇਟ ਹੈਗੀ ਆ 5 ਅਪ੍ਰੈਲ ਤੋਂ ਲੈ ਕੇ 26 ਅਪ੍ਰੈਲ ਤੱਕ ਹੈਗੀ ਹੈ। ਕੈਟੇਗਰੀ ਵਾਈਜ਼ ਤੁਸੀਂ ਇੱਥੇ ਵਨ ਦੇਖ ਸਕਦੇ ਹੋ ਸਾਰੀਆਂ ਹੀ ਪੋਸਟਾਂ ਦੀ। ਬਾਕੀ ਵਿਦਿਅਕ ਯੋਗਤਾ ਜਿਹੜੀ ਇੱਥੇ ਸੇਮ ਰਹੇਗੀ ਤੇ ਚੋਣ ਦਾ ਢੰਗ ਵੀ ਜਿਹੜਾ ਇੱਥੇ ਸੇਮ ਰਹੇਗਾ। 150 ਨੰਬਰਾਂ ਦਾ ਲਿਖਤੀ ਟੈਸਟ ਲਿਆ ਜਾਏਗਾ ਤੇ ਉਸ ਤੋਂ ਬਾਅਦ ਅਦਾਇਗੀ ਯੋਗ ਜਿਹੜੀ ਰਕਮ ਹੈ ਯਾਨੀ ਕਿ ਤੁਹਾਡੀ ਪੇ ਜਿਹੜੀ ਹੈਗੀ ਆ ਉਹ 35,400 ਹੀ ਰਹੇਗੀ। ਉਮਰ ਸੀਮਾ 1837 ਹੀ ਰਹੇਗੀ। ਬਾਕੀ ਕੈਟੇਗਰੀ ਵਾਈਜ਼ ਜੋ ਏਜ ਰਿਲੈਕਸੇਸ਼ਨ ਮਿਲਦੀ ਹੈ ਉਹ ਜ਼ਰੂਰ ਮਿਲੇਗੀ। ਭਰਨ ਦੀ ਉਹ ਸੇਮ ਰਹੇਗੀ ਜੀ। 1000 ਰੁਪਏ ਜਨਰਲ ਤੇ ਹੋਰ ਕੈਟੇਗਰੀ ਲਈ, SC ST ਲਈ 500 ਰੁਪਏ ਤੇ ਸਾਬਕਾ ਸੈਨਿਕ ਖੁਦ ਦੇ ਲਈ ਕੋਈ ਵੀ ਫੀਸ ਨਹੀਂ ਰਹੇਗੀ। ਬਾਕੀ ਆਮ ਸ਼ਰਤਾਂ ਵੀ ਸੇਮ ਹੀ ਰਹਿਣਗੀਆਂ। 10ਵੀਂ ਲੈਵਲ ਤੇ ਤੁਹਾਡੇ ਕੋਲ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ ਤੇ ਨਾਲ ਹੀ ਇੱਥੇ ਜਿਹੜਾ ਜ਼ਰੂਰੀ ਨੋਟ ਇਹ ਹੈਗਾ ਜੀ ਕਿ ਉਮੀਦਵਾਰਾਂ ਦੀ ਵਿਦਿਅਕ ਤੇ ਪ੍ਰੋਫੈਸ਼ਨਲ ਯੋਗਤਾਵਾਂ ਸਰਟੀਫਿਕੇਟ ਅਪਲਾਈ ਕਰਨ ਦੀ ਆਖਰੀ ਮਿਤੀ ਦੇ ਜਾਂ ਪਹਿਲਾਂ ਦੇ ਬਣੇ ਹੋਣ, ਯਾਨੀ ਕਿ ਉਸ ਤੋਂ ਬਾਅਦ ਵਾਲੇ ਤੁਹਾਡੇ ਨਹੀਂ ਮੰਨੇ ਜਾਣਗੇ। ਤੁਹਾਡੀ ਜਿਹੜੀ ਵਿਦਿਅਕ ਯੋਗਤਾ ਹੈ ਲਾਈਕ ਤੁਸੀਂ ਅਗਰ ਮਾਸਟਰਸ ਕਰ ਰਹੇ ਹੋ ਜਾਂ B.Ed ਕਰ ਰਹੇ ਹੋ ਤਾਂ ਤੁਹਾਡੀ ਆਲਰੇਡੀ ਅਪਲਾਈ ਕਰਨ ਤੋਂ ਪਹਿਲਾਂ ਤੁਹਾਡੀ ਪੂਰੀ ਕਲੀਅਰ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਅਪਲਾਈ ਕਰਨ ਦੀ ਵਿਧੀ ਹੈਗੀ ਹੈ ਜੀ 5 ਅਪ੍ਰੈਲ ਨੂੰ ਜਦੋਂ ਹੀ ਪੋਰਟਲ ਜਿਹੜਾ ਓਪਨ ਹੋਏਗਾ ਤਾਂ ਇਹ ਆਨਲਾਈਨ ਅਪਲਾਈ ਕਰਨ ਦਾ ਜਿਹੜਾ ਉੱਥੇ ਰਜਿਸਟ੍ਰੇਸ਼ਨ ਕਰਨ ਦਾ ਜਿਹੜਾ ਤੁਹਾਨੂੰ ਆਪਸ਼ਨ ਹੈ ਉਹ ਸ਼ੋ ਹੋਏਗਾ ਤੇ ਤੁਹਾਨੂੰ ਉੱਥੇ ਜਿਹੜਾ ਅਪਲਾਈ ਕਰਨਾ ਹੈਗਾ। ਤੇ ਆਖਰੀ ਮਿਤੀ ਜਿਹੜੀ ਹੈਗੀ ਉਹ ਹੈਗੀ ਜੀ 26 ਅਪ੍ਰੈਲ। ਫੀਸ ਭਰਨ ਦੀ ਆਖਰੀ ਮਿਤੀ ਵੀ 26 ਅਪ੍ਰੈਲ ਸ਼ਾਮ ਨੂੰ 5 ਵਜੇ ਤੱਕ ਹੈ। ਬਾਕੀ ਆਪਾਂ ਹੋਰ ਸਬਜੈਕਟਸ ਵੀ ਦੇਖ ਲੈਂਦੇ ਹਾਂ। ਇੱਥੇ ਆਪਾਂ ਕੈਮਿਸਟਰੀ ਦੀ ਗੱਲ ਕਰ ਲਈਏ ਤਾਂ ਕੈਮਿਸਟਰੀ ਦੀਆਂ 52 ਪੋਸਟਾਂ ਜਿਹੜੀਆਂ ਇੱਥੇ ਆਊਟ ਹੋਈਆਂ ਨੇ ਬੈਕਲੌਗ ਦੀਆਂ। ਇਸ ਦੀਆਂ ਇੱਥੇ 68 ਅਸਾਮੀਆਂ ਜਿਹੜੀਆਂ 68 ਅਸਾਮੀਆਂ ਜਿਹੜੀਆਂ ਇੱਥੇ ਭਰਨ ਲਈ ਆਊਟ ਹੋਈਆਂ ਨੇ। ਅਗਰ ਆਪਾਂ ਇਕਨੋਮਿਕਸ ਦੀ ਗੱਲ ਕਰ ਲਈਏ ਤਾਂ ਇਕਨੋਮਿਕਸ ਦੀਆਂ 31 ਬੈਕਲੌਗ ਦੀਆਂ ਪੋਸਟਾਂ ਜਿਹੜੀਆਂ ਆਊਟ ਹੋਈਆਂ ਨੇ। ਇੰਗਲਿਸ਼ ਦੀ ਅਗਰ ਆਪਾਂ ਗੱਲ ਕਰ ਲਈਏ ਤਾਂ 37 ਪੋਸਟਾਂ ਜਿਹੜੀ ਬੈਕਲੌਗ ਦੀਆਂ ਆਊਟ ਹੋਈਆਂ ਨੇ 37। ਜੋਗ੍ਰਾਫੀ ਦੀ ਆਪਾਂ ਗੱਲ ਕਰ ਲਈਏ ਤਾਂ ਜੋਗ੍ਰਾਫੀ ਦੀਆਂ 6 ਜਿਹੜੀਆਂ ਪੋਸਟਾਂ ਨੇ ਬੈਕਲੌਗ ਦੀਆਂ ਆਊਟ ਹੋਈਆਂ ਨੇ। ਹਿੰਦੀ ਦੀ ਆਪਾਂ ਗੱਲ ਕਰ ਲਈਏ ਤਾਂ ਹਿੰਦੀ ਦੀ 11 ਪੋਸਟਾਂ ਬੈਕਲੌਗ ਦੀਆਂ ਆਊਟ ਹੋਈਆਂ ਨੇ। ਆਪਾਂ ਮੈਥ ਦੀ ਗੱਲ ਕਰ ਲਈਏ ਤਾਂ ਮੈਥ ਦੀਆਂ 36 ਪੋਸਟ ਜਿਹੜੇ ਗਣਿਤ ਦੀਆਂ ਬੈਕਲੌਗ ਦੀਆਂ ਆਊਟ ਹੋਈਆਂ ਨੇ। ਫਿਜ਼ਿਕਸ ਦੀ ਆਪਾਂ ਗੱਲ ਕਰ ਲਈਏ ਤਾਂ ਫਿਜ਼ਿਕਸ ਦੀਆਂ 51 ਪੋਸਟਾਂ ਜਿਹੜੇ ਬੈਕਲੌਗ ਦੀ ਇੱਥੇ ਆਊਟ ਹੋਈਆਂ ਨੇ। ਪੰਜਾਬੀ ਦੀ ਆਪਾਂ ਗੱਲ ਕਰ ਲਈਏ ਤਾਂ ਪੰਜਾਬੀ ਦੀ 32 ਪੋਸਟਾਂ ਜਿਹੜੀ ਲੈਕਚਰਰ ਦੀ ਇੱਥੇ ਬੈਕਲੌਗ ਦੀ ਆਊਟ ਹੋਈਆਂ ਨੇ। ਬਾਇਓਲੋਜੀ ਦੀ ਗੱਲ ਕਰੀਏ ਤਾਂ ਬੈਕਲੌਗ ਦੀ ਇੱਕ ਅਸਾਮੀ ਜਿਹੜੀ ਇੱਥੇ ਲੈਕਚਰਰ ਦੀ ਉਹ ਆਊਟ ਹੋਈ ਹੈ। ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਸ਼ਰਤਾਂ ਨੇ ਇੱਥੇ ਸਾਰੀਆਂ ਸੇਮ ਰਹਿਣਗੀਆਂ ਜੀ ਸਾਰੇ ਹੀ ਸਬਜੈਕਟਸ ਲਈ। ਇਹ 5 ਅਪ੍ਰੈਲ ਨੂੰ ਜਿਹੜਾ ਪੋਰਟਲ ਆ ਓਪਨ ਹੋਏਗਾ ਤਾਂ ਇੱਥੇ ਜਿਹੜੀ ਹੈਗੀ ਉਹ ਤੁਹਾਨੂੰ ਰਜਿਸਟ੍ਰੇਸ਼ਨ ਕਰਨ ਲਈ ਇੱਥੇ ਆਪਸ਼ਨ ਦਿਖਾਈ ਦੇਗਾ ਤੇ ਤੁਸੀਂ ਇੱਥੇ ਰਜਿਸਟਰ ਕਰ ਸਕਦੇ ਹੋ। ਇੱਕ ਵਧੀਆ ਮੌਕਾ ਜੀ ਲੈਕਚਰ ਦੀ ਪੋਸਟ ਆਊਟ ਹੋਈਆਂ ਨੇ ਬੈਕਲੌਗ ਦੀ 352 ਤੇ ਦੂਸਰੀਆਂ 191 ਜਿਹੜੀਆਂ ਪੋਸਟ ਆਊਟ ਹੋਈਆਂ ਨੇ ਲੈਕਚਰ ਦੀਆਂ ਸਾਰੇ ਹੀ ਸਬਜੈਕਟਸ ਦੇ ਵਿੱਚ। ਬਹੁਤ ਵਧੀਆ ਮੌਕਾ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜਿੰਨੇ ਵੀ ਐਲੀਜੀਬਲ ਕੈਂਡੀਡੇਟਸ ਆ ਉਹ ਇੱਥੇ ਜ਼ਰੂਰ ਅਪਲਾਈ ਕਰਨ। ਇੱਕ ਵਧੀਆ ਮੌਕਾ ਆਇਆ ਜੀ। ਜਿੰਨੀ ਹੋ ਸਕੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਤੇ ਇਸ ਇਨਫੋਰਮੇਸ਼ਨ ਨੂੰ ਸ਼ੇਅਰ ਕਰੋ ਤਾਂ ਕਿ ਹਰ ਇੱਕ ਕੈਂਡੀਡੇਟ ਤੱਕ ਐਲੀਜੀਬਲ ਕੈਂਡੀਡੇਟ ਤੱਕ ਇਹ ਇਨਫੋਰਮੇਸ਼ਨ ਪਹੁੰਚ ਸਕੇ। ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਸਬੁੱਕ ਤੇ ਟੈਲੀਗ੍ਰਾਮ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ। ਉਹਨਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਥੈਂਕ ਯੂ।